ਹਾਂਜੀ, ਸਵਾਗਤ ਹੈ ਤੁਹਾਡਾ ਖਤਰਾਂ ਐਲਐਸਆਈ ਕੇ YouTube ਚੈਨਲ ਤੇ। ਤੁਸੀਂ ਬਹੁਤ ਕੁਝ ਪੰਜਾਬੀ ਦੇ ਵਿੱਚ ਸਿੱਖ ਸਕਦੇ ਹੋ। 500 ਪਲੱਸ ਵੀਡੀਓਜ਼ ਹੋ ਚੁੱਕੀਆਂ ਨੇ ਸਾਡੇ ਚੈਨਲ ਤੇ, ਉਹ ਤੁਸੀਂ ਦੇਖ ਸਕਦੇ ਹੋ। ਇਹ ਵੀਡੀਓ ਹੈ ਜੀ ਖੰਘ ਲਈ। ਜਿਵੇਂ ਕਿ ਬਹੁਤ ਸਾਰੇ ਮਰੀਜ਼ਾਂ ਨੂੰ ਆਮ ਤੌਰ ਤੇ ਸਰਦੀ 'ਚ ਪ੍ਰੋਬਲਮ ਆਉਂਦੀ ਹੈਗੀ, ਵੀ ਪੁਰਾਣੀ ਤੋਂ ਪੁਰਾਣੀ ਖੰਘ ਰਹਿੰਦੀ ਹੈ, ਜਾਂ ਬਲਗਮ, ਜਾਂ ਕੁਝ ਬੰਦੇ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਸਾਰਾ ਸਾਲ ਹੀ ਖੰਘ ਤੇ ਨਜ਼ਲਾ ਜਿਹੜਾ ਲੱਗਿਆ ਰਹਿੰਦਾ ਹੈਗਾ। ਉਹਦੇ ਲਈ ਇੱਕ ਦੇਸੀ ਨੁਸਖਾ ਜੀ ਅਜਮਾਇਆ ਹੋਇਆ ਹੈਗਾ। ਵੈਸੇ ਜੇਕਰ ਤੁਸੀਂ ਕੋਈ ਵੀ ਦਵਾਈ ਚੱਲਦੀ ਹੈ ਤੁਹਾਡੀ, ਤਾਂ ਤੁਸੀਂ ਇਹ ਦਵਾਈ ਡਾਕਟਰ ਦੀ ਸਲਾਹ ਨਾਲ ਹੀ ਲਓ, ਕਿਉਂਕਿ ਕਈ ਵਾਰ ਕਿਸੇ ਨੂੰ ਕੋਈ ਚੀਜ਼ ਬੰਦ ਕੀਤੀ ਗਈ ਹੁੰਦੀ ਹੈ, ਬਾਅਦ 'ਚੋਂ ਕਹਿ ਦਿੰਦਾ ਕਿ ਮੈਂ ਇਹ ਵੀਡੀਓ ਦੇਖੀ ਸੀ, ਤਾਂ ਉਹ ਫਿਰ ਮੁਸ਼ਕਿਲ ਹੋ ਜਾਂਦਾ। ਵੈਸੇ ਦੇਸੀ ਚੀਜ਼ ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂ, ਪਰ ਵੀ ਜੇਕਰ ਤੁਹਾਨੂੰ ਮੈਡੀਕਲ ਚੀਜ਼ ਕੰਮ ਨਹੀਂ ਕਰਦੀ ਤਾਂ ਤੁਸੀਂ ਇਹ ਨੁਸਖਾ ਵਰਤ ਸਕਦੇ ਹੋ। ਬਹੁਤ ਵਧੀਆ ਇਹ ਨੁਸਖਾ ਹੈਗਾ, ਬਹੁਤ ਵਧੀਆ ਚੀਜ਼ ਹੈ। ਸਿਰਫ 4-5 ਚੀਜ਼ਾਂ ਆਮ ਹੀ ਆਪਣੇ ਘਰਾਂ 'ਚ, ਜਿਹੜੀ ਆਪਣੇ ਪਿੰਡ ਦੁਕਾਨਾਂ 'ਤੇ ਜਾਂ ਪੰਸਾਰੀ ਦੀ ਦੁਕਾਨ ਤੋਂ ਇਹ ਸਮਾਨ ਮਿਲ ਜਾਂਦਾ ਜੀ। ਇਹ ਤੁਹਾਨੂੰ ਦੱਸ ਰਹੇ ਹਾਂ ਸਮਾਨ, ਜੇ ਅਸੀਂ ਥੋੜ੍ਹੇ ਮੰਨ ਲਓ ਜੇਕਰ ਕਿਸੇ ਨੂੰ ਆਮ ਖੰਘ ਆ ਤਾਂ ਇਹਦੇ ਨਾਲ ਲਗਭਗ ਹਟ ਜਾਵੇਗਾ। 1 ਤੋਲਾ ਸੌਂਫ ਬਰਾਬਰ ਦਾ ਸਮਾਨ ਤੁਸੀਂ ਲਿਖ ਸਕਦੇ ਹੋ। ਵੈਸੇ ਇਹ ਤੁਹਾਨੂੰ ਅਸੀਂ ਦਿਖਾਉਣ ਲਈ ਪਾ ਲਿਆ, ਅਤੇ ਇਹ ਵੱਧ ਘੱਟ ਹੈਗਾ, ਪਰ ਜੇਕਰ ਤੁਸੀਂ ਸਹੀ ਦਵਾਈ ਬਣਾਉਣੀ ਹੈ ਤਾਂ ਉਹ 1 ਤੋਲਾ ਸੌਂਫ, 1 ਤੋਲਾ ਦਾਲਚੀਨੀ, 1 ਤੋਲਾ ਜਮੈਣ, 1 ਤੋਲਾ ਲੌਂਗ, 1 ਤੋਲਾ ਵੱਡੀ ਇਲਾਇਚੀ, 125 ਗ੍ਰਾਮ ਮਲੱਠੀ ਅਤੇ 1 ਤੋਲਾ ਸੌਂਫ। 5 ਚੀਜ਼ਾਂ ਲੈਣੀਆਂ ਜੀ ਤੁਸੀਂ, ਤੁਹਾਨੂੰ 5 ਦੱਸਤੀਆਂ। ਸੌਂਫ, ਦਾਲਚੀਨੀ, ਜਮੈਣ, ਲੌਂਗ, ਵੱਡੀ ਇਲਾਇਚੀ, ਇਹ 1-1 ਤੋਲਾ ਅਤੇ 125 ਗ੍ਰਾਮ ਮਲੱਠੀ। ਜੇਕਰ ਤੁਸੀਂ ਵੱਧ ਦਵਾਈ ਬਣਾਉਣੀ ਹੈ ਤਾਂ ਤੁਸੀਂ ਦੂਜੀ ਚੀਜ਼ ਜਿਹੜੀ 2-2 ਤੋਲੇ ਕਰ ਲਓ, ਅਤੇ ਮਲੱਠੀ ਜਿਹੜੀ 250 ਗ੍ਰਾਮ ਕਰ ਲਓ। ਵੈਸੇ 125 ਗ੍ਰਾਮ ਮਲੱਠੀ ਅਤੇ 1-1 ਤੋਲਾ ਇਹ ਸਾਰੀ ਚੀਜ਼ ਨਾਲ ਵਧੀਆ ਦਵਾਈ ਜਿਹੜੀ ਬਣ ਜਾਂਦੀ ਹੈ। ਇਹਨੂੰ ਤੁਸੀਂ ਪੁਰਾਣੇ ਤਰੀਕੇ ਕੁੰਡਿਆਂ ਜਿਵੇਂ ਆਪਾਂ ਰਗੜਦੇ ਸੀ ਉਸ ਤਰੀਕੇ ਨਾਲ ਵੀ ਰਗੜ ਸਕਦੇ ਹੋ, ਠੀਕ ਹੈ। ਅਤੇ ਨਹੀਂ ਤੁਸੀਂ ਮਿਕਸੀ 'ਚ ਰਗੜ ਲਓ, ਇਕੱਠੀ ਨੂੰ ਵੀ ਰਗੜ ਸਕਦੇ ਹੋ, ਨਹੀਂ ਕੱਲੀ ਚੀਜ਼ ਰਗੜ ਕੇ ਤੁਸੀਂ ਮਿਕਸ ਵੀ ਕਰ ਸਕਦੇ ਹੋ। ਵੈਸੇ ਇਕੱਠੀਆਂ ਵੀ ਰਗੜੀਆਂ ਜਾ ਸਕਦੀਆਂ ਨੇ। ਤਾਂ ਇਹਨਾਂ ਨੂੰ ਬਿਲਕੁਲ ਬਰੀਕ ਰਗੜ ਕੇ ਤੁਸੀਂ, ਜੇਕਰ ਬਹੁਤ ਜ਼ਿਆਦਾ ਹੀ ਪੁਰਾਣੀ ਖੰਘ ਹੈ ਤਾਂ ਤੁਸੀਂ ਸਵੇਰੇ ਸ਼ਾਮ 1-1 ਚਮਚਾ ਲੈ ਸਕਦੇ ਹੋ, ਠੀਕ ਹੈ। ਨਹੀਂ ਤਾਂ ਇੱਕ ਟਾਈਮ ਤੁਸੀਂ ਸ਼ਾਮ ਨੂੰ ਇਹਦਾ 1 ਚਮਚ ਲੈ ਲਓ ਜਾਂ ਸਵੇਰੇ ਲੈ ਲਓ, ਅਤੇ ਇਹ ਗਰਮ ਪਾਣੀ ਨਾਲ ਲੈਣੀ ਹੈ, ਜਾਂ ਤੁਸੀਂ ਚਾਹ ਦੇ ਨਾਲ ਲੈ ਸਕਦੇ ਹੋ। ਜਦੋਂ ਤੁਸੀਂ ਚਾਹ ਪੀਣੀ ਹੈ 1 ਚਮਚ ਲੈ ਸਕਦੇ ਹੋ, ਅਤੇ ਨਹੀਂ ਤਾਂ ਕੀ ਹੈ ਤੁਸੀਂ ਗਰਮ ਪਾਣੀ ਨਾਲ ਇਹ ਲੈ ਲਓ। ਅਤੇ ਇਹੀ ਚੀਜ਼ਾਂ ਹੀ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲਓ ਜਿਹੜੀਆਂ ਬੋਲੀਆਂ ਗਈਆਂ। 1-1 ਤੋਲਾ ਸਾਰੀਆਂ ਚੀਜ਼ਾਂ, 4 ਅਤੇ 125 ਗ੍ਰਾਮ ਮਲੱਠੀ। ਇਹ ਸਮਾਨ ਤੁਸੀਂ ਲਿਆ ਕੇ ਚੰਗੀ ਤਰ੍ਹਾਂ ਬਰੀਕ ਕਰਕੇ ਰਗੜ ਸਕਦੇ ਹੋ, ਅਤੇ ਇਹ ਬਹੁਤ ਵਧੀਆ ਚੀਜ਼ ਹੈ ਜੀ। ਬਹੁਤ ਸਾਰੇ ਲੋਕ ਕਹਿ ਦਿੰਦੇ ਬਹੁਤ ਪੁਰਾਣੀ ਖੰਘ ਹੈ, 6-6 ਮਹੀਨੇ ਪੁਰਾਣੀ ਹੈ ਨਾ, TB ਦਾ ਖਤਰਾ ਵੀ ਹੋ ਜਾਂਦਾ, ਤਾਂ ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ ਜੀ। ਬਹੁਤ ਵਧੀਆ ਇਹਦੇ ਰਿਜ਼ਲਟ ਨੇ, ਅਜਮਾਇਆ ਹੋਇਆ ਨੁਸਖਾ ਹੈਗਾ। ਇੱਕ ਨਾ ਜੀ ਇਹ ਸਾਰੀਆਂ ਚੀਜ਼ਾਂ ਰਗੜ ਕੇ ਇਹਨਾਂ ਨੂੰ ਬਰੀਕ ਛਾਣਨੀ ਵਿੱਚ ਦੀ, ਜਿਵੇਂ ਆਪਾਂ ਆਟਾ ਛਾਣਦੇ ਹਾਂ ਉਸ ਤਰੀਕੇ ਨਾਲ ਛਾਣ ਲੈਣਾ। ਕਈ ਵਾਰੀ ਮੋਟੀ ਕੋਈ ਚੀਜ਼ ਰਹਿ ਜਾਂਦੀ, ਉਹ ਨਿਕਲ ਜਾਂਦੀ ਹੈ, ਤਾਂ ਬਿਲਕੁਲ ਬਰੀਕ ਛਾਣਿਆ ਹੋਣਾ ਚਾਹੀਦਾ। ਇਹਦੇ ਵਿੱਚ ਬਿਲਕੁਲ ਕੋਈ ਕਣ ਨਾ ਰਹੇ। ਮੰਨ ਲਓ ਛਾਣਨੀ ਵਿੱਚ ਜੀ ਇਹਨੂੰ ਛਾਣ ਲਓ, ਜਿਹਦੇ ਨਾਲ ਇਹ ਬਿਲਕੁਲ ਪਿਓਰ ਨਿਕਲ ਆਵੇ, ਅਤੇ ਉਸ ਤੋਂ ਬਾਅਦ ਤੁਸੀਂ ਲੈ ਸਕਦੇ ਹੋ ਜਿਵੇਂ ਤੁਹਾਨੂੰ ਤਰੀਕਾ ਦੱਸਿਆ। ਇਹਦੇ ਬਹੁਤ ਵਧੀਆ ਰਿਜ਼ਲਟ ਨੇ। ਕੋਈ ਪੁਰਾਣਾ ਸਿਆਣਾ ਬੰਦਾ ਤੁਹਾਡੇ ਪਿੰਡ 'ਚ ਹੋਵੇ, ਉਹਨੂੰ ਵੀ ਇਹ ਨੁਸਖਾ ਜ਼ਰੂਰ ਪਤਾ ਹੋਊਗਾ ਜੀ। ਵੀਡੀਓ ਦੇਖਣ ਲਈ ਧੰਨਵਾਦ। ਚੰਗੀ ਲੱਗੀ ਲਾਈਕ ਜ਼ਰੂਰ ਕਰੋ। ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਸਾਰੀਆਂ ਕੰਮ ਦੀਆਂ ਇਸ ਚੈਨਲ 'ਤੇ ਵੀਡੀਓਜ਼ ਨੇ, ਹੋਰ ਵੀ ਬਹੁਤ ਸਾਰੀਆਂ ਅਸੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਅਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਕੋਈ ਤੁਹਾਡਾ ਸਵਾਲ ਆ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ।